Like the video, subscribe to the channel and press the bell icon for latest video updates. ਸਾਨੂੰ ਪਤਾ ਤੁਸੀਂ ਸਾਡੇ ਹੋ ਤੁਸੀਂ ਸਾਡੇ ਨਾਲ ਘੱਟ ਕੁਰਬਾਨੀ ਦੇਣਾ ਨਹੀਂ ਜਾਣਦੇ ਸਤੋਂ ਅੱਗੇ ਚਾਰ ਕਦਮ ਸਾਨੂੰ ਪਤਾ ਹੈ ਤੁਹਾਨੂੰ ਵੀ ਇਸ ਅੰਦੋਲਨ ਨਾਲ ਦਰਦ ਹੈ ਪਰ ਜੇ ਕਿਤੇ ਕੋਈ ਇਲਜ਼ਾਮ ਲੱਗਦਾ ਹੋਵੇ ਸਾਡੇ ਤਾਂ ਹੈਗੇ ਨਾ ਫਿਰ ਸਾਡੇ ਖਿਆਲ ਵੀ ਰੱਖੋ मेरी बेनती है छाउनी किते होर ले जाओ जिते जंग दा मैदान बनो असी अपने इस फौज नूं बुला लांगे। ये साढ़े धार्मिक गुरु जिहड़े गुरबाणी विचों सानूं सीख दिंदे ने उहनां नूं बेनती करांगा जिन्ना कि मैं समझदा मैं इहदे च बिल्कुल ही परफेक्ट नहीं पर मैं समझदा जिते गुरु साहब दा प्रकाश होवे उत्थे निशान साहब जरूरी हुंदा है जिथे गुरु साहब का प्रकाश नहीं उथे निशान साहब ला लेना साडे विरोधियों खालिस्तानी कहने का आधार बनता है। तुसी आए इत्थे कुरबानी देण ते घट्टो घट इन्ना का ख्याल रखो जे गुरु साहब का प्रकाश नहीं तो फिर इन्नी छोटी गल जे ना करोगे तो कोई फर्क नहीं पैंदा बड़ा तुहानू महसूस होएगा पर मैं थोड़ा बुजुर्ग होने के नाते तुहाते किवें चाहना साढ़े धार्मिक गुरु साहबान समझाउण उन्हां लोकां नूं भई नहीं इहदों थोड़ा गुरेज करो आ जिहड़ियां साढ़े कोल छाउणियां पईआं निहंग सिंघां दीआं गुरु की लाडली फौज है साडा विरसा है वह कई बारी जदों घोड़ियां ते तुरे फिरदे ने है तां साडा विरसा ना इह तां शुरू ते परंपरा है साडी साड़ी फौज तुरदी फिरदी रही है गुरु साहब ते परंपरा सानू दे गए वो जद अगे बैठे है ना साडे विरोधी कहिंदे जी इह तां जी खालिस्तान की गल करन नू बिठाए हुए है। मैं उन्हां नू हाथ जोड़ के उन्हां दे मुखियां नू भी टैलीफोन ते साडे ओंकार सिंह होर ने उन्हां दे कोई संबंध ने उन्हां दे हैड्स नू बेनती कीती है। मैं उन्हां नू भी बेनती करांगा भी कृपा करो सानू पता है तुहाडे अंदर जज्बा साडे नालों घट नहीं सानू पता है तुसी साडे हो तुसी साडे नालों घट कुरबानी देना नहीं जानते सतों अगे चार कदम सानू पता है तुहानू भी इस अंदोलन नाल दर्द है पर जे किते कोई इल्जाम लगता होवे साडे तां हैगे ना फिर साडा ख्याल भी रखो। मेरी बेनती है छाउनी किते होर लै जाओ जिथे जंग दा मैदान बनो असी अपने इस फौज नू बुला लांगे इस फौज नू बुलावांगे जरूर जिस दिन समा आया उद हुण तां है ही नहीं हुण तां शांतमई अंदोलन चलदा है अज दे समें च तां लोड़ नहीं हले तुसी इहदी प्रैक्टिस जो होवे फौज हमेशा प्रैक्टिस करदी रहिंदी है किते मैदान च जाके प्रैक्टिस करो इत्थों कृपा करके अपनी छाउनी पट्टो किते नवीं जगह लै जाओ। मैं धन्यवादी होवांगा अंदोलन वालों सारे अपने साथी आगुओं वालों जो मेरी यह बेनती प्रवान कर लेन तां मैं धन्यवादी होवांगा उन वीरां दा जिन्होंने ट्रालियों के उत्ते निशान साहब लाए हुए है वह थोड़ा गुरेज कर। मैं धन्यवादी होवांगा उन वीरां दा जिन्होंने किसान जथेबंदियों तो बिना होर इधरों उधरों धार्मिक रंग देने वाले झंडे लाए हुए है वह भी जो गुरेज कर तो बहुत बहुत धन्यवाद। अज यह अंदोलन थोड़ा अपना है यह अंदोलन किसानों का ही नहीं सारे देश का क्योंकि यह कानून नाल देश का अर्थचारा हिल जाता है अर्थचारा हिल गया तो सारा देश उजड़ उजड़ जाएगा। तुसी सारे पंजाब वाले धुरा बन के जे खड़े हो तो पंजाब वाले मोढ़िया ते चको भार डिसिपलिन का शांतमई रहन का भार चुको मोढ़िया से और इन सारे कुछ जो साढ़े बच्चे इदा इधरों उधरों आ गया उन बाहर कढ़ो। मैं अपील करदा अखीर च फिर मेरी यह बेनती है तुसी प्रवान करोगे अंदोलन लंबे समय तो पूर्ण तरह शांतमई है। साडा दावा है हर बार मीटिंग च मोदी नूं कहने आ जिन्ना मर्जी जोर ला लो अंदोलन शांतमई सी शांतमई है ते शांतमई रहेगा पर मैं कुछ गल्लां हर बार तुहाडे नाल करदा जदों इस अंदोलन नूं नतीजे तक लैके जाना है
ਤਾਂ ਮੈਂ ਸਮਝਦਾ ਸਾਡਾ ਆਪਸੀ ਡਿਸਿਪਲਿਨ ਬਹੁਤ ਅਹਿਮੀਅਤ ਰੱਖਦਾ। ਸਾਡਾ ਇੱਕ ਵਿਰਸਾ ਹੈ, ਸਾਡੇ ਵਿਰਸੇ ਵਿੱਚ ਬਹੁਤ ਹੀ ਕੀਮਤੀ ਹਿੱਸਾ ਸਾਡਾ ਨਿਹੰਗ ਸਿੰਘਾਂ ਦਾ। ਸਾਡਾ ਵਿਰਸਾ ਗੁਰੂ ਸਾਹਿਬ ਦਾ ਸੁਨੇਹਾ ਸਾਨੂੰ ਸਮਝਾਉਣ ਲਈ, ਗੁਰਬਾਣੀ ਦੀ ਵਿਆਖਿਆ ਕਰਨ ਲਈ ਸਾਡੀਆਂ ਧਾਰਮਿਕ ਹਸਤੀਆਂ ਸਾਡੀ ਤਾਕਤ ਹੈ। ਲੋਕਾਂ ਲਈ ਕੰਮ ਕਰਨ ਵਾਲੇ ਅੰਦੋਲਨਕਾਰੀ ਆਗੂ ਉਹ ਤੋਂ ਵੱਡੀ ਤਾਕਤ ਹੈ ਇੱਥੋਂ ਦੇ ਲੋਕ। ਹਰ ਇੱਕ ਦੀ ਆਪੋ ਆਪਣੀ ਜ਼ਿੰਮੇਵਾਰੀ ਹੈ। ਮੈਂ ਸਮਝਦਾ ਜੋ ਕੁਝ ਦਿਨਾਂ ਤੋਂ ਚੱਲ ਰਿਹਾ ਹੈ, ਮੈਂ ਪਿਛਲੀ ਵਾਰੀ ਵੀ ਕਿਹਾ ਸੀ, ਮੋਦੀ ਸਰਕਾਰ ਨੂੰ ਇਸ ਵੇਲੇ ਇਸ ਅੰਦੋਲਨ ਦਾ ਬਹੁਤ ਜ਼ਿਆਦਾ ਕਸ਼ਟ ਹੈ। ਉਹਨੇ ਆਪਣੀ ਸਾਰੀ ਤਾਕਤ ਤੁਹਾਡੇ ਅੰਦੋਲਨ ਨੂੰ ਲੀਹ ਤੋਂ ਲਾਉਣ ਲਈ ਤੇ ਤੁਹਾਨੂੰ ਬਦਨਾਮ ਕਰਨ ਲਈ ਝੋਕ ਦਿੱਤੀ ਹੈ। ਉਹਨਾਂ ਦਾ ਆਈਟੀ ਸੈੱਲ ਪੂਰੀ ਤਰ੍ਹਾਂ ਸਰਗਰਮ ਹੈ। ਉਹਦੇ ਖਰੀਦੇ ਹੋਏ ਇਲੈਕਟ੍ਰੋਨਿਕ ਮੀਡੀਆ ਦੇ ਤੇ ਕੁਝ ਪ੍ਰਿੰਟ ਮੀਡੀਆ ਦੇ ਸਾਥੀ ਪੂਰੀ ਟਿੱਲ ਲਾ ਕੇ ਤੁਹਾਡੇ ਇਸ ਅੰਦੋਲਨ ਨੂੰ ਕਦੇ ਵੱਖਵਾਦੀਆਂ ਦਾ, ਕਦੇ ਅੱਤਵਾਦੀਆਂ ਦਾ, ਕਦੇ ਖਾਲਿਸਤਾਨੀਆਂ ਦਾ ਅੰਦੋਲਨ ਸਿੱਧ ਕਰਨ ਲਈ ਲੱਗੇ ਹੋਏ ਹੈ। ਜੇ ਸਾਡੀ ਤਾਕਤ ਬਣੀ ਹੈ ਤਾਂ ਸਾਡੇ ਆ ਮੁੰਡੇ ਜਿਨ੍ਹਾਂ ਨੇ ਯੂਟਿਊਬ ਤੇ ਨਵੇਂ ਚੈਨਲ ਸ਼ੁਰੂ ਕਰਕੇ ਅਸਲੀਅਤ ਲੋਕਾਂ ਤੱਕ ਪਹੁੰਚਾਉਣੀ ਸ਼ੁਰੂ ਕੀਤੀ ਹੈ, ਸਾਡੀ ਇਸ ਵੇਲੇ ਵੱਡੀ ਤਾਕਤ ਇਹ ਨੇ। ਪਰ ਮੈਂ ਪਿਛਲੀ ਵਾਰੀ ਵੀ ਬੇਨਤੀ ਕੀਤੀ ਸੀ, ਹਰ ਵਾਰੀ ਬੇਨਤੀ ਕਰਦਾ, ਅੱਜ ਵੀ ਕਰਾਂਗਾ। ਜਿਹੜੇ ਵੱਖ ਵੱਖ ਮੈਂ ਬਹੁਤ ਹੀ ਸਤਿਕਾਰਯੋਗ ਪ੍ਰਮੁੱਖ ਸ਼ਖਸੀਅਤਾਂ ਦਾ ਸਾਡੇ ਧਰਮ ਗੁਰੂਆਂ ਦਾ ਖਾਲਸਾ ਪੰਥ ਦੀ ਅਕਾਲ ਕੀ ਫੌਜ ਦਾ ਇਹਨਾਂ ਦੇ ਚਰਨਾਂ ਵਿੱਚ ਇੱਕ ਸੁਨਿਮਰ ਬੇਨਤੀ ਹੈ। ਪਿਛਲੇ ਦਿਨੀ ਸਰਕਾਰ ਨੇ ਇੱਕ ਚਾਲ ਚਲਾਈ, ਇਹ ਖਾਲਿਸਤਾਨੀਆਂ ਦਾ ਅੰਦੋਲਨ ਹੈ। ਇੱਕ TV ਦੇ ਐਂਕਰ ਨੇ ਟਪੂਸੀਆਂ ਮਾਰ ਮਾਰ ਕੇ TV ਦੇ ਉੱਤੇ ਦਿਖਾਇਆ, ਆਹ ਦੇਖੋ ਬੰਦੂਕ ਬਾਹੀ ਹੋਈ ਆ ਟਰਾਲੀ ਤੇ, ਆਹ ਦੇਖੋ ਨਿਸ਼ਾਨ ਸਾਹਿਬ ਝੂਲਦਾ ਟਰਾਲੀ ਦੇ ਉੱਤੇ, ਆਹ ਦੇਖੋ ਫਲਾਨਾ ਕੁਝ ਹੋ ਗਿਆ, ਆਹ ਦੇਖੋ ਫਲਾਨਾ ਕੁਝ ਹੋ ਗਿਆ। ਹੋਰ ਖਾਲਿਸਤਾਨ ਦਾ ਕੀ ਸਬੂਤ ਚਾਹੀਦਾ? ਮੈਂ ਉਸ ਦਿਨ ਇੱਥੋਂ ਐਲਾਨ ਕੀਤਾ ਸੀ ਵੀ ਲੋ ਅਸੀਂ ਇੱਕ ਨੂੰ ਪਹਿਲਾਂ ਸਿੱਧਾ ਕਰ ਲਈਏ, ਬਾਕੀ ਦੇ ਆਪੇ ਠੀਕ ਹੋ ਜਾਣਗੇ। ਇਹ ਜ਼ੀ ਨਿਊਜ਼ ਵਾਲੇ ਨੇ ਕੀਤਾ ਸੀ ਨਾ। ਅਸੀਂ ਕਿਹਾ ਸੀ ਵੀ ਲੋ ਫਿਰ ਘੱਟੋ ਘੱਟ 10,000 ਜਗ੍ਹਾ ਪੰਜਾਬ ਚੋਂ ਨੋਟਿਸ ਦੇ ਕੇ ਕ੍ਰਿਮੀਨਲ ਡੈਫੇਮੇਸ਼ਨ ਦੇ ਅਸੀਂ ਇਹਦੇ ਤੇ ਕੇਸ ਕਰਾਂਗੇ। ਇਹ ਵੀ ਕੇਸ ਕਰਾਂਗੇ ਵੀ ਸਾਡੀ ਨਵੀਂ ਪੀੜ੍ਹੀ ਨੂੰ ਉਕਸਾਉਣ ਦਾ ਕੰਮ ਕੀਤਾ, ਅਸੀਂ ਬਖਸ਼ਾਂਗੇ ਨਹੀਂ। ਇੱਕ ਹੋਰ ਚੈਨਲ ਨੇ ਤੁਹਾਡੇ ਆਗੂਆਂ ਦੇ ਉੱਤੇ ਨਮਦੇ ਕਸੇ, ਕਿਸੇ ਨੂੰ ਕਿਹਾ ਹੈ CPI ਦਾ, ਕਿਸੇ ਨੂੰ ਕਿਹਾ ਹੈ CPIM ਦਾ, ਕਿਸੇ ਨੂੰ ਕਿਹਾ ਹੈ CPIML ਦਾ। ਕੀ ਇਹਨਾਂ ਪਾਰਟੀਆਂ ਨੂੰ ਸਾਡੇ ਸੰਵਿਧਾਨ ਨੇ ਮਾਨਤਾ ਨਹੀਂ ਦਿੱਤੀ ਹੋਈ? ਮੈਂ ਸਮਝਦਾ ਚਾਹੇ ਕੋਈ ਕਿਸੇ ਵੀ ਜਗ੍ਹਾ ਹੈ, ਉਹ ਇੱਕ ਇਨਸਾਨ ਹੈ ਔਰ ਇੱਕ ਕਿਸਾਨ ਹੈ। ਇਨਸਾਨ ਹੀ ਨਹੀਂ, ਉਹ ਇੱਕ ਵਧੀਆ ਕਿਸਾਨ ਹੈ ਜਿਹੜਾ ਤੁਹਾਡੇ ਲਈ ਚੰਗੀ ਸੋਚ ਰੱਖਦਾ, ਜਿਹੜਾ ਤੁਹਾਡੇ ਲਈ ਲੜਨ ਮਰਨ ਨੂੰ ਤਿਆਰ ਹੋਇਆ ਫਿਰਦਾ। ਤੋ ਇਹੋ ਜਿਹੇ ਲੋਕਾਂ ਤੋਂ ਚੌਕਸ ਰਹਿਣ ਲਈ ਮੈਂ ਜਿਹੜੀ ਸ਼ੁਰੂ ਚ ਬੇਨਤੀ ਕੀਤੀ, ਥੋੜਾ ਜਿਹਾ ਜੇ ਗੁਰੇਜ਼ ਕਰ ਲਿਆ ਜਾਏ, ਇਸ ਅੰਦੋਲਨ ਨੂੰ ਕਿਸਾਨ ਅੰਦੋਲਨ ਹੀ ਰਹਿਣ ਦਿੱਤਾ ਜਾਏ, ਇਸ ਅੰਦੋਲਨ ਵਿੱਚ ਧਾਰਮਿਕ ਟਿੰਜ ਨਾ ਦਿੱਤੀ ਜਾਏ, ਇਸ ਅੰਦੋਲਨ ਨੂੰ ਇੱਧਰ ਉੱਧਰ ਭੜਕਾਉਣ ਵਾਲੀ ਗੱਲ ਕੋਈ ਇੱਥੋਂ ਨਾ ਕੀਤੀ ਜਾਏ। ਕਈ ਸੱਜਣ ਆਉਂਦੇ ਨੇ
ਸਾਡੀ ਸਟੇਜ ਤੇ ਬਾਰ ਬਾਰ ਪਰੇਸ਼ਾਨ ਕਰਦੇ ਨੇ ਪ੍ਰਬੰਧਕਾਂ ਨੂੰ ਭਈ ਮੈਨੂੰ ਟਾਈਮ ਦਿਓ ਮੈਂ ਫਲਾਣੀ ਜਥੇਬੰਦੀ ਤੋਂ ਆਇਆ ਮੈਂ ਫਲਾਣੀ ਜਥੇਬੰਦੀ ਤੋਂ ਆਇਆ ਔਰ ਤੁਸੀਂ ਹੈਰਾਨ ਹੋਵੋਗੇ ਡਿਸਿਪਲਿਨ ਦੀ ਗੱਲ ਕਰਦਾ ਮੇਰੇ ਕੋਲ ਪੰਜਾਬ ਦੇ ਰਿਟਾਇਰਡ 70 IAS ਤੇ IPS ਅਫਸਰਾਂ ਦਾ ਇਸ ਅੰਦੋਲਨ ਲਈ ਸਮਰਥਨ ਉਹਦੀਆਂ ਚਿੱਠੀਆਂ ਮੇਰੇ ਕੋਲ ਆਈਆਂ ਕੱਲ ਨੂੰ ਸਾਰਾ ਦਿਨ ਇੱਥੇ ਰਹੇ ਸਟੇਜ ਤੇ ਆ ਕੇ ਟਾਈਮ ਨਹੀਂ ਮੰਗਿਆ ਸਾਰੀ ਜ਼ਿੰਦਗੀ ਸਰਕਾਰਾਂ ਚਲਾਈਆਂ ਪਰ ਉਹਨਾਂ ਨੂੰ ਡਿਸਿਪਲਿਨ ਦਾ ਪਤਾ ਸੀ ਉਹ ਇੱਥੇ ਆ ਕੇ ਇੱਕ ਜਗ੍ਹਾ ਬੈਠੇ ਰਹੇ ਜਦੋਂ ਤੱਕ ਮੈਂ ਵਾਪਸ ਨਹੀਂ ਆਇਆ ਵੇਟ ਕਰਦੇ ਰਹੇ ਔਰ ਬਿਰਧ ਹੋ ਕੇ ਵੀ ਆਪਣੀ ਸਮਰਥਨ ਦੀਆਂ ਚਿੱਠੀਆਂ ਦੇ ਕੇ ਇੱਥੋਂ ਰਾਤ ਨੂੰ ਵਾਪਸ ਗਏ ਤੇ ਜਿਹੜੇ ਕੁਝ ਵੀਰ ਆ ਕੇ ਇੱਥੇ ਕਹਿੰਦੇ ਨੇ ਜੀ ਮੈਂ ਪਤਾ ਨਹੀਂ ਕਿਸ ਜਥੇਬੰਦੀ ਦਾ ਏਡੀ ਵੱਡੀ ਸਟੇਜ ਹੈ ਕੌਮੀ ਸਟੇਜ ਹੈ ਜਿਹਨੂੰ ਸਾਰੀ ਦੁਨੀਆ ਜਿਹਦੇ ਤੇ ਇਸ ਸਟੇਜ ਤੇ ਅੱਖ ਰੱਖਦੀ ਹੈ ਕੱਲ ਬੈਲਜੀਅਮ ਦੀ ਰਾਜਧਾਨੀ ਬ੍ਰਸਲ ਚ ਸਾਰੇ ਯੂਰਪ ਦੇ ਤੁਹਾਡੇ ਭਾਈ ਤੁਹਾਡਾ ਭਾਈਚਾਰਾ ਵੱਡੀ ਗਿਣਤੀ ਚ ਇਕੱਠਾ ਹੋਇਆ ਮੇਰੇ ਨਾਲ ਫੋਨ ਤੇ ਉਹਨਾਂ ਨੇ ਸਾਰੇ ਭਾਈਚਾਰੇ ਨੂੰ ਮੈਸੇਜ ਦਿੱਤਾ ਉਹਨਾਂ ਨੇ ਮੈਨੂੰ ਦੱਸਿਆ ਬਈ ਸਰਕਾਰ ਇੰਨੀ ਘਬਰਾਈ ਹੈ ਅਸੀਂ ਫਰਾਂਸ ਦੀ ਅੰਬੈਸੀ ਚ ਗਏ ਉਹਨਾਂ ਨੇ ਮੈਮੋਰੈਂਡਮ ਲੈਣ ਤੋਂ ਇਨਕਾਰ ਕਰ ਦਿੱਤਾ ਅਸੀਂ ਜਰਮਨੀ ਦੀ ਅੰਬੈਸੀ ਚ ਗਏ ਉਹਨਾਂ ਨੇ ਮੈਮੋਰੈਂਡਮ ਲੈਣ ਤੋਂ ਇਨਕਾਰ ਕਰ ਦਿੱਤਾ ਅਸੀਂ ਇੰਗਲੈਂਡ ਦੀ ਅੰਬੈਸੀ ਚ ਗਏ ਉਹਨਾਂ ਨੇ ਮੈਮੋਰੈਂਡਮ ਲੈਣ ਤੋਂ ਇਨਕਾਰ ਕਰ ਦਿੱਤਾ ਹੁਣ ਅਸੀਂ ਜਨੇਵਾ ਵਿੱਚ ਜਾ ਕੇ ਤੁਹਾਡੇ ਹੱਕ ਵਿੱਚ UNO ਦੇ ਅੱਗੇ ਮੁਜ਼ਾਹਰਾ ਕਰਨ ਵਾਲੇ ਹਾਂ ਤੇ ਇਹਦੇ ਤੇ ਅੱਖਾਂ ਸਾਰੀ ਦੁਨੀਆ ਦੀਆਂ ਲੱਗੀਆਂ ਹੋਈਆਂ ਔਰ ਇਹ ਅੰਦੋਲਨ ਹੁਣ ਪੰਜਾਬ ਔਰ ਹਰਿਆਣੇ ਤੱਕ ਸੀਮਤ ਨਹੀਂ ਰਿਹਾ ਪਰ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਇਸ ਅੰਦੋਲਨ ਦਾ ਆਧਾਰ ਪੰਜਾਬ ਹੈ ਆਹ ਜਿਹੜੇ ਲਾਈਨ ਚ ਬੈਠੇ ਆਗੂ ਨੇ ਉਹ ਆਧਾਰ ਤਿਆਰ ਕਰਨ ਵਾਲੀ ਫੌਜ ਹੈ ਆਧਾਰ ਤਾਂ ਰਹੇਗਾ ਉਹੀ ਪਰ ਕਿਉਂਕਿ ਇਹ ਮਸਲਾ ਸਾਰੇ ਦੇਸ਼ ਦਾ ਹੈ ਕਿਉਂਕਿ ਇਹ ਕਾਨੂੰਨ ਸਾਰੇ ਦੇਸ਼ ਤੇ ਲਾਗੂ ਹੋਣੇ ਨੇ ਇਹ ਮਸਲਾ ਇਹੋ ਜਿਹਾ ਹੈ ਜਿਹਦੇ ਤੇ ਸਮੁੱਚੀ ਕਿਸਾਨੀ ਦਾ ਭਵਿੱਖ ਖੜਾ ਹੈ ਇਸ ਕਰਕੇ ਅੱਜ ਇਹ ਸਾਰੇ ਦੇਸ਼ ਦਾ ਅੰਦੋਲਨ ਬਣ ਗਿਆ ਸਾਰੇ ਇੰਟਰਨੈਸ਼ਨਲ ਲੈਵਲ ਦਾ ਅੰਦੋਲਨ ਬਣ ਗਿਆ